सत श्रीकाल दोस्तों, तुम देखो द खालस टीवी ते। खालस टीवी का ही खास प्रोग्राम द खालस चोट लैके मैं हाजिर हाँ जगजीवन मीत। तो रोजाना वांग मेरे न खबर चर्चा करने लिए मेरे मौजूद ने श्रोमणी पत्रकार कमल सिंह बनवैत। उन्हें सर स्वागत है जी। थैंक यू जगनी, सत श्रीकाल प्यारे दर्शकों, थानू भी दिल दियां गहराइयां विचों सत श्रीकाल। जी बनवैत साहब, तुम दिल दियां गहराइयां तो वैसे रोजाना ही दर्शकों का जो है ये सत्कार करते हो तो जी स्वागत जी भी करते हो। तो साडे दर्शक भी इस प्रोग्राम बड़ा प्यार दे रहे हैं, बड़ा बिल्कुल सत्कार बिल्कुल दे रहे हैं। उन्होंने वालों भी जी उन्हें साडी फीडबैक हैगी है रोजाना सानू जी बहुत चंगी आ रही है। जी असं जी बिल्कुल असं इसका जो माण महसूस भी करते हैं। बिल्कुल जी बिल्कुल जी तो बनवैत साहब, आप बहुता जी भूमिका च ना जाइए। जी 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 खबर लगातार चढ़ी चर्चा का विषय बनी हुई सी, SDM जो हरियाणा का हैगा है, जी जी तो उन्होंने कहने तबादला करता जी जी उन्होंने बल की जगह वो ये सारा दसो मसला की हूँ अगला की स्टैप है सरकार का। देखो, ये पहली गल तो है कि जी हरियाणा सरकार आ वो पहले दिन तो ही SDM की पिठ से खड़ी आ। हाँ जी हाँ जी जिवें आपां कह भी दिता सीगा कि ये एक RSS दे प्रचारक का भतीजा आ। हाँ जी घटना वापरन तो बाद जिहड़ा बयान दिता सीगा मुख्यमंत्री ने, उन्हें कमाल मतलब जिहड़ा एक उहदा बयान सी वो बड़ी सुन के हैरानी हुई सी कि उन्हें कहा सी कि जो शब्दावली सी SDM दी वो तिखी हो सकती आ पर जो उन्हें किया वो गलत नहीं किया। गलत नहीं किया। अज जो ट्रांसपोर्ट मंत्री आ उन्हें भी वही शब्द दोहराते जी मूलचंद शर्मा जी जी। मूलचंद शर्मा ने भी वही शब्द दोहराए। आप कह सकते हैं इनडायरेक्टली जी आ वो पिट थापड़ी आ ते किसानों नूं उन्हें आप कह दिए जे खुले शब्दों तां उन्हें फिर दोबारा भंडिया। जी जी हुण जिहड़ी तुसीं गल कीती आ SDM दे तबादले दी, हाँ जी देखो मैनू ये तबादला जिहड़ा है ना जी इहदी कोई बहुती इंपोर्टेंस नहीं लगती, हाँ जी हाँ जी पर जिस एंगल नूं तुसीं लै के शायद कह रहे हो कि तबादला करता ये शायद उन्हें एक सजा दिती गई आ, पर मैं इन्हूं यह कहना कि उन्हें सजा नहीं दिती गई, उन्हें प्रोटैक्शन दिती गई। एक्चुअली जी जी उन्हों जो उन्हें किसानों के सिर पाड़े आ उन्हों रिवार्ड इनाम दिता गया। हाँ जी देखो जे वो बदली करनी होंगी तो वो इकली की जाती, बिल्कुल किसी खुडे लाइन लाया जाता। बिल्कुल हुण वो बदली में जी दूजे IAS अफसर की बदली च लपेट दिता गया, मतलब ये दर्शाने की कोशिश की गई आ कि जे उतों का तबादला करना भी सा तो क्योंकि बाकी सारा तबादले हुए आ जी ना ही वह तबादला करता गया। बिल्कुल अगली गल ये कि जदों वो SDM सी करनाल जी उस वेले वो SDM दे तौर ते विचरदिया किसानों की दाड़ हेठ आ सकता सगा, बिल्कुल पर हुण क्योंकि वो पोस्टिंग चंडीगढ़ करती गई आ जी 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 इस करके वो जरा काफ़ी हद तक जो बचा रहेगा। सो इस करके जो तुम ये अर्थ लै रहे हो ना जी कि वह तबादला करता गया, वह तबादला जोड़ा किया गया ना जी वो भी आप कही कि चॉकलेट में लपेट के किया गया, बिल्कुल जी पर कोई सजा ना दी जी है कोई चीज़ नहीं है। ईवन देखो उन्होंने जरा चाहे लवाया जाया ज्वाइंट सैकटरी आ पर उन्होंने SDM तो तरक्की दे के ही लाया गया है ना। सो इस करके ये जिहड़ा आ जी आप कह लीए कि जो हरियाणा सरकार जां मुख्यमंत्री पहला तो कहिंदे आ रहे आ कि जो उन्हें कीता वो गलत नहीं कीता हाँ जी उहदी ही एक तरह की पुष्टि आ, पर मैनू एक गल लगता कि जिहड़े इदां दे जदों तुसीं आंसर नूं मैं आंसर जाण बुझ के कह रहा उस हाँ जी SDM नूं IAS अफसर नूं उन्हां नूं शह दिंदे हो शह दिंदे हो वो कितें ना कितें तुहाडे गल वी पै सकदे हुंदे आ बिल्कुल जी है ना। सो ये जिहड़ा तबादला किया गया इहनूं लपेटिया गया आप कह दी एक जिहड़ी खंड आ उहदे विच, पर शायद सरकार ने यह दर्शाने की कोशिश की है कि उन्होंने सजा दी है, बिल्कुल पर मैं फिर उस उ गल कह लगती है कि जी सजा वो आप किमें मान लीए जदों वो तबादले जे होर रल के किए गए आ। और वही गल ये कि जोड़ा तबादले किए गए उदू पहला जी भरपूर प्रशंसा मैं करूँगा प्रशंसा की गई है। पर देखो एक गल होर जो मूलचंद शर्मा ने कही आ, उन्हें कहता कि ये जो कुछ वो सिर भांडा भन्निया जा रहा वो भी बड़ा मतलब तर्क नहीं है, हाँ जी क्योंकि जिस थान पर वो ऑर्डर दे रहा कि जे वो किसान बैरीकेड नूं हाथ लाउंदा लंघण दी कोशिश करता बिल्कुल उहदा सिर फोड़ दिओ, वह गल उन्हें उस थान तो 13 किलोमीटर दूर कही दूर आ कही है जिथे वह गल वापरी आ। बिल्कुल बिल्कुल देखो ये बड़ी हैरानी की गल आ कि जिथों गल कही आ और जिथे भाणा वापरिया वापरिया जी वह सल्तनत SDM दी है ना जी। बिल्कुल जी
पर इहदे विच सिर्फ इक्को इक जिहड़ा आईएएस अफसर आ करनाल दा डीसी उहने आपां कह दईए कि इक संतुलित जिहा बयान दित्ता कि जो कुछ वापरिया चाहे वह मिसअंडरस्टैंडिंग सी चाहे ओहदी मनशा नहीं सी पर उहने तिखे शब्द कहे गए ओहदे लई उहने जिहड़ा अफसोस जाहर कीता। बिल्कुल वधिया गल इह सी कि जो जिहड़ा शब्दां विच डीसी ने अफसोस जाहर कीता शायद इहो जिहे जिहड़े शब्द अफसोस जाहर करन वाले जे मुख्यमंत्री वरत लैंदा जां देश दा प्रधानमंत्री जिहड़े दो शब्द आ उह कह दिंदा बिल्कुल तां जिहड़े हिरदे आ उह लोकां दे ठर जांदे ठर जांदे। पर मैं इत्थे इक गल होर जरूर कहनी चाहुंदा कि किसान उहदे खिलाफ 307 दा जिहड़ा मुकदमा दर्ज करन लई लगातार कह रहे जोर ला रहे आ कह रहे आ और रियलिटी इह आ कि ਇਹ ਕਤਲ ਹੋਇਆ। ਬਿਲਕੁਲ ਜਦੋਂ ਤੁਸੀਂ ਕਿਸੇ ਨੂੰ ਕੁੱਟ ਕੁੱਟ ਮਾਰਦੇ ਹੋ ਤਾਂ ਇਹ ਕਤਲ ਮੰਨਿਆ ਜਾਊਗਾ। ਔਰ ਦੂਜੀ ਗੱਲ ਇਹ ਕਿ ਇੱਕ ਜਿਹੜਾ ਹੋਰ ਗੁਰਜੰਟ ਸਿੰਘ ਨਾਂ ਦਾ ਨੌਜਵਾਨ ਆ ਹਾਂਜੀ ਜਿਹਦੀ ਅੱਖ ਦੀ ਰੋਸ਼ਨੀ ਚਲੇ ਗਈ ਚਲੀ ਗਈ ਹੈ ਜੀ ਉਹ ਵੀ ਕਤਲ ਨੂੰ ਕੱਟਣੀ ਕੱਟਣੀ ਹੈ ਜੀ ਹੈਨਾ। ਸੋ ਇਹ ਜਿਹੜਾ ਅਪਾਹਜ ਕਰਤਾ ਸੀ ਤੌਰ ਤੇ ਜੀ ਜੀ ਚਾਹੀਦਾ ਤਾਂ ਇਹ ਆ ਕਿ ਅਜਿਹੇ ਜਿਹੜਾ ਹੈਗਾ ਅਫਸਰ ਆ ਉਹਦੇ ਵਿਰੁੱਧ ਐਫ ਆਈ ਆਰ ਦਰਜ ਕਰਕੇ ਉਹਨੂੰ ਜਿਹੜੀ ਬਣਦੀ ਆ ਉਹ ਸਜ਼ਾ ਦਿੱਤੀ ਜਾਵੇ। ਪਰ ਹਰਿਆਣਾ ਸਰਕਾਰ ਜਿਹੜੀ ਆ ਉਹ ਪ੍ਰੋਟੈਕਸ਼ਨ 'ਤੇ ਲੱਗੀ ਹੋਈ ਆ ਕਿਉਂਕਿ ਆਪਾਂ ਹਰਿਆਣਾ ਜਾਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਇਹਨਾਂ ਨੂੰ ਸਿਰਫ ਅਤੇ ਸਿਰਫ ਜਿਹੜਾ ਦਿਸ ਰਿਹਾ ਉਹ ਭਗਵਾਂ ਰੰਗ ਦਿਸ ਰਿਹਾ ਜਿਹੜਾ ਜਿਹੜਾ ਕਿਸਾਨਾਂ ਦੀ ਹਰੀ ਪੱਗ ਆ ਜਾਂ ਕਿਸਾਨਾਂ ਦਾ ਜਿਹੜਾ ਖੂਨ ਡੁੱਲਿਆ ਉਹਦੇ ਵੱਲ ਧਿਆਨ ਜਿਹੜਾ ਆ ਉਹ ਨਹੀਂ ਜਾਂਦਾ। ਬਿਲਕੁਲ ਹਾਂਜੀ ਅਤੇ ਇਸ ਖਬਰ ਨੂੰ ਮੁਕਾਉਣ ਤੋਂ ਪਹਿਲਾਂ ਮੈਂ ਜੋੜ ਦਿੰਦਾ ਪੰਜਾਬ ਦੀ ਖਬਰ ਵੀ ਡੀ ਐਸ ਪੀ ਸੀਗੇ ਆਪਣੇ ਭਾਰਤ ਭੂਸ਼ਣ ਆਸ਼ੂ ਨੂੰ ਕੋਈ ਬਿਆਨ ਦਿੱਤਾ ਉਹਨਾਂ ਦੇ ਖਿਲਾਫ ਅਤੇ ਉਹਨਾਂ ਨੇ ਕਹਿੰਦੇ ਬਿਲਕੁਲ ਹੀ ਉਹਨੂੰ ਬਰਖਾਸਤ ਹੀ ਕਰ ਦਿੱਤਾ। ਦੂਜੇ ਪਾਸੇ ਇੱਕ ਵੱਡਾ ਅਫਸਰ ਹੈਗਾ ਉਹਨੂੰ ਤੁਸੀਂ ਪ੍ਰੋਟੈਕਟ ਕਰ ਲੈਂਦੇ ਹੋ ਅਤੇ ਇੱਧਰਲੇ ਪਾਸੇ ਤੁਸੀਂ ਉਹਦੇ ਬਿਆਨ ਦੇ ਉੱਤੇ ਤੁਸੀਂ ਉਹਨੂੰ ਕਹਿ ਲਓ ਕਿ ਹਟਾਈ ਦਿੰਦੇ ਹੋ ਅਹੁਦੇ ਤੋਂ ਇਹ ਕਿੱਦਾਂ ਜੋੜ ਮਿਲ ਮਿਲਦੀ ਖਬਰਾਂ ਦੇ? ਦੇਖੋ ਜਿਹੜਾ ਹਟਾਇਆ ਗਿਆ ਨਾ ਜੀ ਡੀ ਐਸ ਪੀ ਨੂੰ ਉਹ ਪਹਿਲਾਂ ਉਹਨੂੰ ਸਸਪੈਂਡ ਕੀਤਾ ਸੀ। ਹਾਂਜੀ ਹੈਰਾਨੀ ਦੀ ਗੱਲ ਇਹ ਆ ਕਿ 31 ਅਗਸਤ ਨੂੰ ਉਹਦੀ ਰਿਟਾਇਰਮੈਂਟ ਸੀ ਸੇਮ ਡੇ ਜੀ ਰਿਟਾਇਰਮੈਂਟ ਵਾਲੇ ਦਿਨ ਹੀ ਉਹਨੂੰ ਬਰਖਾਸਤ ਕੀਤਾ ਗਿਆ। ਬਿਲਕੁਲ ਆਪਾਂ ਰਲਾ ਮਿਲਾ ਕੇ ਇਹ ਕਹਿ ਦਈਏ ਕਿ ਉਹਨੂੰ ਕੋਈ ਨੁਕਸਾਨ ਨਹੀਂ ਹੋਇਆ ਆਪਾਂ ਇਹਦਾ ਲੌਂਗ ਰਨ ਕਹਿ ਲਈਏ। ਬਿਲਕੁਲ ਉਹ ਇਸ ਵੇਲੇ ਇੱਕ ਕਿਸਮ ਨਾਲ ਹੀਰੋ ਦੇ ਤੌਰ 'ਤੇ ਵਿਚਰ ਰਿਹਾ। ਬਿਲਕੁਲ ਬੜੇ ਸਾਰੇ ਜਿਹੜੇ ਚੈਨਲ ਆ ਉਹਦੇ ਉਹਦੇ ਕੋਲ ਪਹੁੰਚੇ ਹੋਏ ਆ ਔਰ ਉਹ ਬੜੇ ਦਲੇਰਾਨਾ ਤਰੀਕੇ ਨਾਲ ਜਿਹੜਾ ਆ ਉਹ ਆਪਣੀ ਜਿਹੜੀ ਮਨ ਦੀ ਗੱਲ ਕਹਿ ਰਿਹਾ ਪਰ ਇੱਕ ਗੱਲ ਦੱਸ ਦਿੰਦਾ ਜਿਹੜਾ ਨੁਕਸਾਨ ਉਹਨੂੰ ਹੋਇਆ ਉਹ ਇਹ ਕਿ ਜਿਹੜੇ ਉਹਦੇ ਪੈਨਸ਼ਨ ਦੇ ਬੈਨੀਫਿਟਸ ਆ ਉਹ ਰੁਕ ਲੈ ਗਏ ਪਰ ਸਰਕਾਰ ਕੋਲ ਤਾਂ ਜਿਹੜੇ ਪੈਨਸ਼ਨ ਦੇ ਬੈਨੀਫਿਟ ਰੁਕਣ ਦੇ ਤਰੀਕੇ ਹੋਰ ਬਥੇਰੇ ਆ ਜੀ। ਬਿਲਕੁਲ ਜ਼ਰੂਰੀ ਨਹੀਂ ਸੀ ਇਹ ਕਰਨਾ ਹੈਗਾ ਪਰ ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਇੰਜ ਕਰ ਸੋ ਜਿਹੜਾ ਸਾਹਿਬ ਆ ਉਹਨੂੰ ਇਹ ਕੌਣ ਕਹੇ ਕਿਉਂਕਿ ਇੱਕ ਗੱਲ ਹੋਰ ਵੀ ਮੈਂ ਕਹਿ ਲਾਂ ਕਿ ਜਿਹੜੇ ਸਾਡੇ ਸਾਹਿਬ ਨੇ ਸਰਕਾਰਾਂ ਨੇ ਨਾ ਜੀ ਇਹ ਕੁਝ ਚੰਦ ਬੰਦਿਆਂ ਦੇ ਵਿਚਕਾਰ ਫਸੀਆਂ ਰਹਿੰਦੀਆਂ ਤੇ ਅਸਲੀਅਤ ਜਿਹੜੀ ਆ ਉਹ ਨਾ ਤਾਂ ਸਾਹਿਬ ਕੋਲ ਪਹੁੰਚਦੀ ਆ। ਬਿਲਕੁਲ ਤੇ ਸਾਹਿਬ ਵੀ ਅਸਲੀਅਤ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕਰਦੇ ਨਹੀਂ ਕਰਦੇ ਇਸੇ ਕਰਕੇ ਜਿਹੜਾ ਤੱਕੜੀ ਆ ਉਹ ਪਲੜੇ ਜਿਹੜੇ ਆ ਨਾ ਉਹ ਉੱਚੇ ਨੀਵੇਂ ਰਹਿੰਦੇ ਆ ਕਦੇ ਸਾਵੇਂ ਨਹੀਂ ਹੋਏ ਨਹੀਂ ਹੁੰਦੇ ਜਦੋਂ ਕਿ ਲੋੜ ਜਿਹੜੀ ਹੁੰਦੀ ਆ ਅਜਿਹੇ ਸਿਸਟਮ ਮਸਲੇ ਜਿਹੜੇ ਆ ਨਾ ਜੀ ਇਹਨਾਂ ਨੂੰ ਕੋਲਿਓਂ ਹੋ ਕੇ ਬਚਣ ਦੀ ਲੋੜ ਹੁੰਦੀ ਆ। ਜੇ ਸਾਹਿਬ ਕੋਲ ਟਾਈਮ ਨਹੀਂ ਹੈਗਾ ਤਾਂ ਕਿਸੇ ਵੀ ਅਫਸਰ ਦੀ ਡਿਊਟੀ ਲਾ ਸਕਦੇ ਲਾ ਸਕਦੇ ਕਿ ਉਹਦੀ ਜਿਹੜੀ ਅਸਲੀਅਤ ਆ ਉਹ ਪਤਾ ਕਰੋ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਕੋਈ ਜਿਹੜਾ ਡੀ ਐਸ ਪੀ ਆ ਉਹ ਕਿਸੇ ਜਿਹੜਾ ਮੰਤਰੀ ਆ ਉਹਦੇ ਨਾਲ ਖੇਬੜਿਆ ਹੋਵੇ ਜਾਂ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕਿਸੇ ਜਿਹੜਾ ਅਫਸਰ ਆ ਮੌਕੇ ਦਾ ਉਹਦੀ ਉਸ ਇਲਾਕੇ ਦੇ ਐਮ ਐਲ ਏ ਜਾਂ ਮੰਤਰੀ ਨਾਲ ਖਟਪਟ ਨਾ ਹੋਈ ਹੋਵੇ। ਬਿਲਕੁਲ ਪਰ ਇਹ ਜਿਹੜੀ ਸਜ਼ਾ ਆ ਨਾ ਜੀ ਇਹ ਵੱਖਰੀ ਕਿਸਮ ਦੀ ਸਜ਼ਾ ਆ ਜਿਹੜੀ ਆਮ ਲੋਕਾਂ ਨੂੰ ਜਾਂ ਮੁਲਾਜ਼ਮਾਂ ਨੂੰ ਨਹੀਂ ਪਚ ਰਹੀ। ਔਰ ਇੱਕ ਗੱਲ ਜਿਹੜੀ ਅੰਤ 'ਚ ਮੈਨੂੰ ਕਹਿਣੀ ਪੈਣੀ ਆ ਉਹ ਇਹ ਕਿ ਅਜਿਹੇ ਕਾਰਵਾਈਆਂ ਕਰਨ ਨਾਲ ਜਿਹੜੀ ਪੁਲਿਸ ਆ ਜਿਹਨੂੰ ਅਸੀਂ ਆਪਣੇ ਰਾਖੇ ਕਹਿੰਦੇ ਹਾਂ ਉਹਨਾਂ ਦਾ ਮਨੋਬਲ ਜ਼ਰੂਰ ਡਿੱਗਦਾ। ਬਿਲਕੁਲ ਬਿਲਕੁਲ ਨਾਲੇ ਜੀ ਆਪਾਂ ਇਸ ਬਿਆਨ ਨੂੰ ਦੇਖੀਏ ਜੀ ਜਿਹੜਾ ਐਸ ਡੀ ਐਮ ਦਿੱਤਾ ਸੀਗਾ ਵੀਡੀਓ ਵਾਇਰਲ ਹੋਈ ਬਕਾਇਦਾ ਤੌਰ 'ਤੇ ਹਰਿਆਣੇ ਦੇ ਵਿੱਚ ਸਾਰੇ ਸਾਡੇ ਫੋਨਾਂ 'ਤੇ ਪਹੁੰਚ ਗਏ ਨਾ ਉਹਦੇ ਵਿੱਚ ਉਹ ਬੋਲਦੇ ਹੋਏ ਸਾਫ਼ ਨਜ਼ਰ ਆ ਰਹੇ ਨੇ ਕਿ ਉਹਨਾਂ ਦਾ ਤੁਸੀਂ ਸਿਰ ਭੰਨ ਦਿਓ ਜੇਕਰ ਕੋਈ ਇਲਾਕਾ ਕ੍ਰੋਸ ਕਰਨ ਦੀ ਹੈ। ਮੇਰੇ ਖਿਆਲ ਨਾਲ ਇਹ ਤੋਂ ਵੱਡਾ ਐਵੀਡੈਂਸ ਕੀ ਹੋ ਸਕਦਾ ਸੀ ਸਰਕਾਰ ਵਾਸਤੇ ਇੱਕ ਪਰਚਾ ਦਰਜ ਕਰਨੇ ਕਿਉਂਕਿ ਇਹ ਤਾਂ ਨਹੀਂ ਹੋਇਆ ਕਿ ਉਹਨਾਂ ਨੇ ਬਿਆਨ ਬਾਅਦ ਦਿੱਤਾ ਅਤੇ ਲਾਠੀਚਾਰਜ ਪਹਿਲਾਂ ਹੋ ਗਿਆ। ਬਿਲਕੁਲ ਜਦੋਂ ਕਿ ਬਿਆਨ ਆਉਣ ਤੋਂ ਬਾਅਦ ਲਾਠੀਚਾਰਜ ਹੋਇਆ ਔਰ ਹੋਇਆ ਵੀ ਉਨੀ ਦੂਰ ਹੋਇਆ ਕਿ ਅਜੇ ਤਾਂ ਸੀ ਐਮ ਦੇ ਪ੍ਰੋਗਰਾਮ ਤਾਂ ਬਹੁਤ ਦੂਰ ਸੀਗਾ ਸਾਰਾ ਕੁਛ ਜਿੱਥੇ ਸਾਰਾ ਪਾਣਾ ਵਾਪਰਿਆ ਹੈਗਾ। ਪਰ ਇੱਕ ਪਾਸੇ ਆਮ ਬੰਦਾ ਬਿਆਨ ਦਿੰਦਾ ਉਹਦੇ ਖਿਲਾਫ ਇੱਕਦਮ ਕੁਇਕ ਐਕਸ਼ਨ ਹੁੰਦਾ ਜੇ ਤੁਸੀਂ ਸੋਸ਼ਲ ਮੀਡੀਆ 'ਤੇ ਪੋਸਟ ਵੀ ਪਾ ਦਿਓ ਤਾਂ ਤੁਹਾਨੂੂੰ ਬੜਾ ਹਰਜਾਨਾ ਫੁੱਟਣਾ ਪੈਂਦਾ। ਪਰ ਦੂਜੇ ਪਾਸੇ ਜਿਹੜੇ ਵੱਡੇ ਵੱਡੇ ਅਫਸਰ ਹੈਗੇ ਨੇ ਰਸੂਖਦਾਰ ਬੰਦੇ ਨੇ ਉਹਨਾਂ ਦੇ ਕੋਈ ਐਕਸ਼ਨ ਨਹੀਂ ਹੈ ਜਾਂ ਉਹਨਾਂ ਨੂੰ ਸਰਕਾਰਾਂ ਇੱਦਾਂ ਬਚਾ ਲੈਂਦੀਆਂ ਨੇ ਅਤੇ ਬੜੀ ਇਹ ਸੋਚਣ ਵਾਲੀ ਗੱਲ ਹੈਗੀ ਹੈ ਅਤੇ ਜੇ ਸਰਕਾਰਾਂ ਇੱਦਾਂ ਦੇ ਕੰਮ ਕਰਨਗੀਆਂ ਤਾਂ ਲੋਕਾਂ ਦੇ ਮਨ ਵਿੱਚ ਪਹਿਲਾਂ ਇਹ ਮੇਰੇ ਖਿਆਲ ਨਾਲ ਸਰਕਾਰਾਂ ਮੂਰਖ ਸਮਝਦੀਆਂ ਲੋਕਾਂ ਨੂੰ ਕਿ ਜਿਹੜੇ ਲੋਕ ਨੇ
ਉਹਨਾਂ ਦੇ ਉੱਤੋਂ ਇਹ ਗੱਲਾਂ ਜਿਹੜੀਆਂ ਬਚਾ ਕੇ ਇਹਨਾਂ ਅਫਸਰਾਂ ਨੂੰ ਲਾਂਭੇ ਕਰਕੇ ਉਹ ਤੋਂ ਬਚਾਇਆ ਜਾ ਸਕਦਾ ਹੈ। ਜੀ ਜੀ ਅਗਲੀ ਜਿਹੜੀ ਖਬਰ ਆਪਾਂ ਲਵਾਂਗੇ ਪੰਜਾਬ ਯੂਨੀਵਰਸਿਟੀ ਤੋਂ ਪਰਮੇਸ਼ ਸਾਹਿਬ, ਇਹਦੇ ਵਿੱਚ ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਮੇਰੇ ਵੀ ਖਬਰ ਧਿਆਨ ਦੇ ਵਿੱਚ ਹੈਗੀ ਹੈ ਕਿ ਸਕੂਟਰ ਦੇ ਪਿੱਛੇ VC ਪਹੁੰਚ ਗਿਆ ਜੀ। ਜੀ ਜੀ ਅਤੇ ਮੌਕੇ 'ਤੇ ਕਹਿੰਦੇ ਨੱਠਣਾ ਪੈ ਗਿਆ ਉਹਨਾਂ ਨੂੰ, ਇਹ ਕੀ ਵਜ੍ਹਾ ਬਣੀ ਜੀ? ਐਕਚੁਅਲੀ ਪੰਜਾਬ ਯੂਨੀਵਰਸਿਟੀ 'ਚ ਨਾ ਜੀ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਲੰਬੇ ਚਿਰ ਤੋਂ ਸੰਘਰਸ਼ ਚੜਿਆ ਹੋਇਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਕਿ ਸੈਨੇਟ ਜਿਹੜੀ ਆ ਉਹ ਜਿਵੇਂ ਇੱਕ ਸੂਬੇ ਦੀ ਵਿਧਾਨ ਸਭਾ ਹੁੰਦੀ ਹੈ ਨਾ ਜੀ, ਜੀ ਜੀ ਇਸੇ ਤਰ੍ਹਾਂ ਸੈਨੇਟ ਜਿਹੜੀ ਆ ਉਹ ਵਿਧਾਨ ਸਭਾ ਅਸੈਂਬਲੀ ਆ ਪੰਜਾਬ ਯੂਨੀਵਰਸਿਟੀ ਦੀ। ਹਾਂਜੀ ਹਾਂਜੀ। ਪਰ ਪੰਜਾਬ ਯੂਨੀਵਰਸਿਟੀ ਦੇਸ਼ ਦੀ ਇੱਕੋ ਇੱਕ ਯੂਨੀਵਰਸਿਟੀ ਆ ਜਿੱਥੇ ਇਹ ਸੈਨੇਟ ਜਿਹੜੀ ਆ ਇਹ ਲੋਕਤੰਤਰਿਕ ਢੰਗ ਨਾਲ ਚੁਣੀ ਜਾਂਦੀ ਆ ਜੀ। ਸੋ ਇੱਕ ਤਾਂ ਇਹ ਆ ਕਿ VC ਜਿਹੜਾ ਆ ਉਹ ਘੜੀ ਮੁੜੀ ਰਿੱਕਾ ਡਾ ਰਿਹਾ ਇਲੈਕਸ਼ਨਾਂ ਕਰਾਉਣ ਵਿੱਚ, ਅੱਧ ਪਚੱਦੀਆਂ ਹੋ ਗਈਆਂ, ਪਰ ਜਿਹੜਾ ਇੱਕ ਇੰਪੋਰਟੈਂਟ ਹਲਕਾ ਆ ਗ੍ਰੈਜੂਏਟ ਉਹ ਹਲਕਾ ਜਿਹੜਾ ਆ ਉਹ ਰਹਿ ਗਿਆ। ਜੋ ਜੇ ਉਹ ਹਲਕਾ ਰਹਿ ਗਿਆ ਤਾਂ ਉਹ ਜਿਹੜੀ ਹੈਗੀ ਆ ਸੈਨੇਟ ਆ ਉਹ ਲੰਗੜੀ ਹੋਵੇਗੀ। ਪਰ ਜੇ ਲੰਗੜੀ ਸੈਨੇਟ ਚਲਾਉਣੀ ਆ ਤਾਂ ਉਹ VC ਇਸ ਲਈ ਵੀ ਜ਼ੋਰ ਲਾ ਰਿਹਾ ਕਿ ਸੈਨੇਟ ਲੰਗੜੀ ਰਹੇ, ਕਿਉਂਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਜਿਹੜੇ ਨਾ ਜੀ ਇਸ ਵੇਲੇ ਉਹਨਾਂ ਦੀ ਗਿਣਤੀ ਉਹਨਾਂ ਨੁਮਾਇੰਦਿਆਂ ਨਾਲੋਂ ਘੱਟ ਹੋਣੀ ਆ ਜਿਹੜੇ VC ਵੱਲੋਂ, ਜਾਂ ਆਪਾਂ ਕਹਿ ਦਈਏ ਜਿਹੜਾ ਦੇਸ਼ ਦਾ ਚਾਂਸਲਰ ਆ, ਯੂਨੀਵਰਸਿਟੀ ਦਾ ਜਿਹੜਾ ਚਾਂਸਲਰ ਆ ਉਹਦੇ ਵੱਲੋਂ ਜਿਹੜੇ ਨੋਮੀਨੇਟ ਕੀਤੇ ਜਾਣੇ ਆ ਜੀ। ਸੋ ਅਸਲ ਜਿਹੜੀ ਗੱਲ ਆ ਇਹ ਆ। ਦੂਜਾ ਇਹ ਆ ਕਿ ਵਿਦਿਆਰਥੀ ਜਿਹੜੇ ਚਾਹੁੰਦੇ ਆ ਕਿ ਯੂਨੀਵਰਸਿਟੀ ਖੋਲ੍ਹੀ ਜਾਵੇ। ਹਾਂਜੀ ਹਾਂਜੀ। ਕੱਲ੍ਹ ਤੁਹਾਡੇ ਧਿਆਨ 'ਚ ਹੋਣਾ ਕਿ ਕੱਲ੍ਹ ਜਿਹੜੀ ਪ੍ਰੋਫੈਸਰ ਫੈਕਲਟੀ ਆ ਨਾ, ਹਾਂਜੀ, ਉਹਦੀਆਂ ਵੋਟਾਂ ਸੀਗੀਆਂ। ਜੀ ਜੀ। ਪ੍ਰੋਫੈਸਰ ਫੈਕਲਟੀ ਲਈ ਵੋਟਾਂ ਪਾਉਣ ਲਈ ਪੰਜਾਬ ਦੇ ਉਚੇਰੀ ਸਿੱਖਿਆ ਮੰਤਰੀ ਆ ਤ੍ਰਿਪਤ ਸਿੰਘ ਬਾਜਵਾ, ਉਹ ਵਿਸ਼ੇਸ਼ ਤੌਰ 'ਤੇ ਪਹੁੰਚੇ ਜੀ। ਕਈ ਸਾਰੇ ਵਿਧਾਇਕਾਂ ਨੇ ਵੋਟਾਂ ਹੀ ਪਾਈਆਂ। ਹੋਇਆ ਇਹ ਕਿ ਆਮ ਕਰਕੇ ਹੁੰਦਾ ਇਹ ਆ ਕਿ ਜਿਹੜਾ ਵਾਈਸ ਚਾਂਸਲਰ ਆ ਉਹਨੂੰ ਵੋਟ ਪਾਉਣ ਦਾ ਰਾਈਟ ਤਾਂ ਹੁੰਦਾ ਪਰ ਉਹ ਵੋਟ ਪਾਉਂਦਾ ਨਹੀਂ ਹੈਗਾ। ਜੀ ਜੀ। ਪਰ ਕੱਲ੍ਹ ਵਾਈਸ ਚਾਂਸਲਰ ਵੋਟ ਪਾਉਣ ਆ ਗਿਆ ਅਤੇ ਜਿਹੜੇ ਉੱਥੇ ਵਿਦਿਆਰਥੀ ਧਰਨਾ ਕਰੀ ਬੈਠੇ ਆ ਉਹਨਾਂ ਦੇ ਨਜ਼ਰੀ ਪੈ ਗਿਆ ਅਤੇ ਉਹਨਾਂ ਨੇ ਉਹਨੂੰ ਕਾਰ 'ਚ ਬੈਠਣ ਤੋਂ ਪਹਿਲਾਂ ਹੀ ਰੋਕ ਦਿੱਤਾ। ਭਾਵ ਆਪਾਂ ਕਹਿ ਲਈਏ ਜਦੋਂ ਉਹ ਕਾਰ ਵੱਲ ਨੂੰ ਤੁਰ ਕੇ ਆ ਰਿਹਾ ਸੀਗਾ ਉਹ ਵਿਦਿਆਰਥੀ ਕਾਰ ਵੱਲ ਨੂੰ ਟੁੱਟ ਕੇ ਪੈ ਗਿਆ, ਘੇਰ ਲਿਆ ਉਹਨੇ ਜੀ। ਅਤੇ ਰਾਜ ਜਿਹੜਾ ਰਾਜਕੁਮਾਰ ਵਾਈਸ ਚਾਂਸਲਰ ਆ ਉਹਨੇ ਫੁਰਤੀ ਇਹ ਵਰਤੀ ਕਿ ਉੱਥੇ ਕੋਈ ਸਿਕਿਉਰਿਟੀ ਗਾਰਡ ਖੜਾ ਸੀਗਾ, ਅੱਛਾ ਜੀ, ਉਹਦੇ ਸਕੂਟਰ 'ਤੇ ਬੈਠ ਕੇ ਉਹ ਭੱਜ ਲਿਆ। ਕੀ ਬਾਤ ਹੈ ਜੀ। ਸੋ ਹੈਰਾਨੀ ਦੀ ਗੱਲ ਇਹ ਆ ਕਿ ਇੱਕ ਵਾਈਸ ਚਾਂਸਲਰ ਜਿਹੜਾ ਉਸ ਸੰਸਦ ਦਾ ਹੈੱਡ ਆ ਉਹਨੂੰ ਮਤਲਬ ਕਿ ਲੁਕਣ ਲਈ ਜਾਨ ਬਚਾਉਣ ਲਈ ਆਹ ਕੁਝ ਕਰਨਾ ਪਿਆ। ਮਤਲਬ ਇਹਦਾ ਦੂਜੇ ਅਰਥ ਵਿੱਚ ਕਹਿ ਲਾਂ ਕਿ ਉਹਦੇ ਵਿੱਚ ਇੰਨੀ ਜ਼ਰੂਰਤ ਨਹੀਂ ਸੀ ਕਿ ਉਹ ਵਿਦਿਆਰਥੀ ਨੂੰ ਫੇਸ ਕਰ ਸਕਦਾ, ਜਦੋਂ ਕਿ ਚਾਹੀਦਾ ਤਾਂ ਇਹ ਹੁੰਦਾ ਨਾ ਕਿ ਜਿਹੜੇ ਉੱਥੇ ਵਿਦਿਆਰਥੀ ਪੜ੍ਹਦੇ ਜਿਹੜੇ ਉਹ ਬੱਚੇ ਆ ਉਹਨਾਂ ਦੇ ਬੱਚਿਆਂ ਵਰਗੇ ਹੁੰਦੇ ਆ, ਉਹ ਇੱਕ ਪਰਿਵਾਰ ਦੇ ਮੈਂਬਰ ਹੁੰਦੇ ਆ, ਬਿਲਕੁਲ ਚਾਹੀਦਾ ਤਾਂ ਇਹ ਸੀ ਕਿ ਉਹਨਾਂ ਜਿਹੜੀ ਸਮੱਸਿਆ ਉਹ ਖੜ ਕੇ ਸੁਣੀ ਜਾਂਦੀ ਉਹਨਾਂ ਦਾ ਹੱਲ ਕੀਤਾ ਜਾਂਦਾ। ਪਰ ਜਿਹੜੀ ਇਹ ਹਾਸੋਹੀਣੀ ਗੱਲ ਆ ਕਿ ਉਹ ਆਪਣੀ ਜਾਨ ਬਚਾਉਣ ਲਈ ਕਾਰ 'ਚ ਬੈਠਣ ਦੀ ਥਾਂ 'ਤੇ ਉਹ ਜਿਹੜਾ ਇੱਕ ਸਿਕਿਉਰਿਟੀ ਗਾਰਡ ਸਕੂਟਰ 'ਤੇ ਬਹਿ ਕੇ ਭੱਜ ਗਏ, ਇਹ ਬੜੀ ਗੱਲ ਜਿਹੜੀ ਆ ਚਰਚਾ ਵਿੱਚ ਆ, ਹਾਸੋਹੀਣੀ ਆ। ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਕਿ ਜਿਹੜਾ ਉਪ ਕੁਲਪਤੀ ਰਾਜ ਕੁਮਾਰ ਆ, ਕਿਉਂਕਿ ਕਿਹਾ ਤਾਂ ਇਹ ਜਾਂਦਾ ਔਰ ਹੈ ਵੀ ਸੀਰੀਅਤ ਕਿ ਉਹ ਨਿੱਕਰਧਾਰੀ ਆ, ਅੱਛਾ ਜੀ, ਅਤੇ ਇਸ ਕਰਕੇ ਉਹ ਯੂਨੀਵਰਸਿਟੀ ਨੂੰ ਜਿਹੜਾ ਆ ਭਗਵੇਂ ਰੰਗਾਂ 'ਚ ਲੱਗਣ ਲੱਗਾ ਹੋਇਆ। ਪਰ ਜਿਹੜੇ ਪੰਜਾਬੀ ਪ੍ਰੇਮੀ ਆ, ਵਿਦਿਆਰਥੀ ਆ, ਜਾਂ ਆਪਾਂ ਕਹਿ ਲਈ ਜਿਹੜੀ ਨਿਰਪੱਖ ਸੋਚ ਦੀ ਸਾਡੀ ਯੂਥ ਆ, ਉਹ ਇਹ ਨਹੀਂ ਚਾਹੁੰਦੀ ਕਿ ਜਿਹੜੀ ਸਾਡੀ ਸਿੱਖਿਆ ਆ ਉਹਦਾ ਭਗਵਾਂ ਕਰਨ ਹੋਵੇ। ਬਿਲਕੁਲ। ਵੈਸੇ ਬੜੀ ਹੈਰਾਨੀ ਦੀ ਗੱਲ ਹੈ ਕਿ ਆਪਾਂ ਸੁਣਿਆ ਸੀ ਸਕੂਲਾਂ ਦੇ ਵਿੱਚ ਕਿ ਬੱਚੇ ਜਿਹੜੇ ਹੈਗੇ ਆ ਕਦੇ ਸਕੂਲ ਦੇ ਟੀਚਰਾਂ ਦਾ ਬੈਠ ਦੇਖ ਕੇ ਭੱਜ ਜਾਂਦੇ ਸੀਗੇ। ਜੀ ਜੀ। ਪਰ ਇਹ ਮੇਰੇ ਖਿਆਲ ਨਾਲ ਪਹਿਲੀ ਵਾਰ ਹੋਇਆ ਕਿ ਕੋਈ VC ਹੈਗਾ ਜਿਹੜਾ ਬਿਲਕੁਲ ਬਿਲਕੁਲ ਉਹ ਸਟੂਡੈਂਟ ਨੂੰ ਫੇਸ ਨਹੀਂ ਕਰ ਸਕਿਆ, ਅਤੇ ਮੇਰੇ ਖਿਆਲ ਨਾਲ ਐਡਾ ਕੋਈ ਵੱਡਾ ਮਸਲਾ ਨਹੀਂ ਸੀ, ਭੱਜਣ ਦੀ ਨੌਬਤ ਨਹੀਂ ਸੀ ਆਉਣੀ ਚਾਹੀਦੀ, ਜੇਕਰ ਮੰਗਾਂ ਨੇ ਉਹ ਯੂਨੀਵਰਸਿਟੀ ਦੇ ਅੰਦਰ ਬੱਚੇ ਬੈਠੇ ਨੇ ਔਰ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ ਔਰ ਉਹਦੇ ਦਾਇਰੇ 'ਚ ਮੰਗਾਂ ਨੇ ਸਾਰੀਆਂ, ਪਰ ਜਾ ਸਕਦੀਆਂ ਸੀ। ਪਰ ਗੱਲ ਹੋਰ ਦੱਸਦਾ, ਕੱਲ੍ਹ 6 ਫੈਕਲਟੀ ਲਈ ਵੋਟਾਂ ਪਈਆਂ ਅਤੇ ਜਿਹੜੇ ਉਪ ਜਿਹੜੇ ਸਾਡੇ ਉਪ ਕੁਲਪਤੀ ਰਾਜ ਕੁਮਾਰ ਜੀ ਆ ਇਹ 6 ਫੈਕਲਟੀਆਂ ਲਈ ਵੋਟ ਪਾਉਣ ਆਏ, ਭਾਜਪਾ ਦੇ ਉਮੀਦਵਾਰ ਦੇ ਹੱਕ 'ਚ ਨਹੀਂ ਵੋਟ ਪਾਉਣੀ ਸੀ। ਔਰ ਤਸੱਲੀ ਦੀ ਗੱਲ ਕਹਿ ਲਓ ਕਿ ਜਿਹੜੇ 6 ਦੇ 6 ਕੈਂਡੀਡੇਟ ਭਾਜਪਾ ਦੇ ਆ ਉਹ ਸਾਰੇ ਹਾਰ ਗਏ। ਸੋ ਇਹ ਬਹੁਤ ਕਿਹੜੀ ਵੱਡੀ ਨਾ ਇਹਦੇ ਨਾਲ ਜੁੜੀ ਖਬਰ ਜਿਹੜੀ ਆ ਕਿ ਵੀ ਆ। ਵੈਸੇ ਦੇਖਿਆ ਜਾਵੇ ਤਾਂ ਬਣਵੈਸ ਸਾਹਿਬ ਪੂਰੇ ਦੇਸ਼ ਦੇ ਨਾਲ ਨਾਲ ਨਾ ਪੂਰੇ ਪੰਜਾਬ ਦੇ ਬੜਾ ਉਥਲ ਪੁਥਲ ਹੋ ਰਿਹਾ, ਪਤਾ ਨਹੀਂ ਕਿਸ ਢਾਹੇ ਕਿਸ, ਕਹਿੰਦੇ ਨੇ ਕਿ ਊਂਠ ਕਿਸ ਪਾਸੇ ਬੈਠਣਾ ਹੈਗਾ ਪਤਾ ਹੀ ਨਹੀਂ ਹੈ, ਕਿ ਵਿਰੋਧ ਪ੍ਰਦਰਸ਼ਨ ਕਹਿੰਦੇ ਰਿਵਾਜ਼ ਹੀ ਆ ਗਿਆ ਸਾਰੇ ਪਾਸੇ ਕੀ ਚੱਲ ਰਿਹਾ ਕਿ ਨਹੀਂ। ਪਰ ਇੱਕ ਨਾ ਸੁਪਰੀਮ ਕੋਰਟ ਦਾ ਬੜਾ ਵੱਡਾ ਬਿਆਨ ਆ ਰਿਹਾ ਜੀ, ਅੱਜ ਵੈਬ ਨਿਊਜ਼ ਚੈਨਲ ਲੈ ਕੇ ਆ ਰਿਹਾ ਜੀ, ਉਹ ਵੈਬ ਪੋਰਟਲ ਜਿਹੜੇ ਚੱਲ ਰਹੇ ਨੇ ਅਤੇ ਬੜੀ ਚਿੰਤਾ ਦੀ ਵੀ ਹੈ, ਖਦਸ਼ੇ ਵੀ ਹੈਗੇ ਨੇ ਇਹਨਾਂ ਨੂੰ, ਅਤੇ ਇਹ ਸਾਰਾ ਮਸਲਾ ਹੈ ਕੀ ਥੋੜ੍ਹਾ ਦੱਸੋ ਜੀ। ਦੇਖੋ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ ਜਾਂ ਆਪਾਂ ਕਹਿੰਦੇ ਚਿੰਤਾ ਜ਼ਾਹਰ ਕੀਤੀ ਆ ਕਿ ਜਿਹੜੇ ਵੈਬ ਪੋਰਟਲ ਆ, ਹਾਂਜੀ, ਯੂਟਿਊਬ ਚੈਨਲ ਆ, ਇਹ ਆਪਣੀ ਜਿਹੜੀ ਆ ਮਨ ਮਰਜ਼ੀ ਦੀਆਂ ਖਬਰਾਂ ਚਲਾ ਰਹੇ ਆ, ਫੇ ਉਹਨਾਂ ਨੇ ਫੇਕ ਨਿਊਜ਼ ਦਾ ਵਿੱਚ ਨਾਂ ਵੀ ਲਿਆ,
ਨਾਲ ਇਹ ਕਿਹਾ ਕਿ ਅਜਿਹਾ ਕਰਨ ਨਾਲ ਜਿਹੜਾ ਦੇਸ਼ ਦਾ ਉਹ ਅਕਸ ਆ ਖਰਾਬ ਹੁੰਦਾ ਖਰਾਬ ਹੋ ਰਿਹਾ। ਅੱਗੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਚੈਨਲ ਆ ਵੈਬ ਚੈਨਲ ਹੋਣ ਜਾਂ ਜੋ ਵੈਬ ਪੋਰਟਲ ਆ ਇਹ ਆਪਣੀ ਮਨ ਮਰਜ਼ੀ ਦੀਆਂ ਖਬਰਾਂ ਚਲਾ ਰਹੇ ਆ, ਆਪਣੀ ਮਨ ਮਰਜ਼ੀ ਨਾਲ ਹੀ ਕੋਈ ਵੀ ਜਿਹੜਾ ਚੈਨਲ ਆ ਉਹ ਸ਼ੁਰੂ ਕਰ ਸਕਦਾ। ਬਿਲਕੁਲ ਅਜਿਹਾ ਕੋਈ ਕੋਈ ਨਿਯਮ ਨਹੀਂ ਬਣਾਇਆ ਗਿਆ ਕਿ ਸ਼ਰਤਾਂ ਨਿਰਧਾਰਿਤ ਨਹੀਂ ਕੀਤੀਆਂ ਗਈਆਂ ਜਾਂ ਸਰਕਾਰ ਕੋਲੋਂ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਸਮਝੀ ਗਈ ਕਿ ਜਿਹੜਾ ਵੈਬ ਚੈਨਲ ਆ ਉਹ ਸ਼ੁਰੂ ਕਰਨ ਲਈ ਕੋਈ ਸਪੈਸ਼ਲ ਪਰਮਿਸ਼ਨ ਹੋਵੇ ਜਾਂ ਜਿਹੜੀਆਂ ਖਬਰਾਂ ਆ ਉਹ ਇੱਕ ਜਿਹੜੇ ਫਰੇਮ ਵਿੱਚ ਫਿੱਟ ਕਰਨ ਲਈ ਕੋਈ ਅਜਿਹੀ ਪੋਲਿਸੀ ਨਾ ਹੋਵੇ। ਪਰ ਸਰਕਾਰੀ ਵਕੀਲ ਜਿਹੜਾ ਆ ਉਹਨੇ ਸੁਪਰੀਮ ਕੋਰਟ ਨੂੰ ਇਹ ਕਿਹਾ ਕਿ ਇੱਕ ਪੋਲਿਸੀ ਜਿਹੜੀ ਆ ਉਹ ਬਣਾਈ ਗਈ ਆ ਅਤੇ ਛੇਤੀ ਨੇੜੇ ਭਵਿੱਖ ਵਿੱਚ ਜਿਹੜੀ ਆ ਇਹ ਲਾਗੂ ਕਰਤੀ ਜਾਊਗੀ। ਪਰ ਦੇਖੋ ਜਿਹੜੀ ਅੰਦਰਲੀ ਆਪਾਂ ਨੂੰ ਗੱਲ ਜਿਹੜੀ ਆਪਾਂ ਕਹਿ ਲਈਏ ਜਾਂ ਜਿਹੜੀ ਇੱਕ ਚੋਟ ਆ ਉਹ ਇਹ ਕਿ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਕਿ ਸੁਪਰੀਮ ਕੋਰਟ ਨੂੰ ਸਿਰਫ ਵੈਬ ਚੈਨਲ ਇਹ ਵੈਬ ਪੋਰਟਲ ਹੀ ਕਿਉਂ ਦੱਸਿਆ। ਬਿਲਕੁਲ ਬਿਲਕੁਲ ਜੇ ਆਪਾਂ ਕਈ ਪੁੱਛੀਏ ਕਿ ਜਿਹੜੇ ਦੂਜੇ ਚੈਨਲ ਚੱਲਦੇ ਆ ਇਹਨਾਂ 'ਤੇ ਫੇਕ ਨਿਊਜ਼ ਨਹੀਂ ਚੱਲਦੀਆਂ ਕਿ ਇਹ ਜਿਹੜੇ ਆ ਕਦੇ ਵੀ ਆ ਕੋਈ ਖਬਰ ਪਾ ਕੇ ਖੇਤ ਪ੍ਰਗਟ ਕਰਦੇ ਨਹੀਂ ਸੁਣੇ ਤੁਸੀਂ? ਬਿਲਕੁਲ ਕਿ ਸੁਪਰੀਮ ਕੋਰਟ ਦੇ ਕੰਨਾਂ ਵਿੱਚ ਅਜਿਹਾ ਕੁਝ ਨਹੀਂ ਪਿਆ ਜਦੋਂ ਡਿਬੇਟ ਚੱਲਦੇ ਆ ਤਾਂ ਸ਼ਰੇਆਮ ਜਿਹੜੇ ਡਿਬੇਟ 'ਚ ਹਿੱਸਾ ਲੈਣ ਵਾਲੇ ਆ ਉਹ ਚੈਨਲ ਵਾਲਿਆਂ ਨੂੰ ਕਹਿ ਦਿੰਦੇ ਆ ਕਿ ਤੁਸੀਂ ਪੱਖਪਾਤ ਕਰਦੇ ਹੋ। ਬਿਲਕੁਲ ਬਿਲਕੁਲ ਭਾਸ਼ਾ ਦੀ ਜੀ ਮੇਰੇ ਮਨ 'ਚ ਸਵਾਲ ਉੱਠਦਾ ਕਿ ਜਿਹੜੀ ਸੁਪਰੀਮ ਕੋਰਟ ਆ ਉਹਨੂੰ ਇਹ ਵੈਬ ਚੈਨਲ ਦਾ ਫਿਕਰ ਹੀ ਕਿਉਂ ਪਿਆ, ਦੂਜੇ ਚੈਨਲ ਦਾ ਫਿਕਰ ਕਿਉਂ ਨਹੀਂ ਪਿਆ? ਕਿਉਂ ਨਹੀਂ ਪਿਆ? ਪਰ ਇਹ ਮੈਨੂੰ ਇਹ ਲੱਗਦਾ ਕਈ ਵਾਰੀ ਕਹਿੰਦੇ ਹੁੰਦੇ ਆ ਕਿ ਸੁਣਾਉਣਾ ਨੂੰਹ ਨੂੰ ਹੁੰਦਾ ਅਤੇ ਆਪਾਂ ਕਹਿੰਦੇ ਧੀ ਨੂੰ ਆ ਧੀ ਨੂੰ ਕਹਿੰਦੇ। ਮੈਨੂੰ ਇਹ ਲੱਗਦਾ ਕਿ ਜਿਹੜੀ ਚਿੰਤਾ ਆ ਨਾ ਜੀ ਉਹ ਇਹ ਸਰਕਾਰ ਦੀ ਆ, ਸਰਕਾਰ ਦੀ ਹੈ, ਕਿਉਂਕਿ ਜਿਹੜਾ ਇਸ ਵੇਲੇ ਆਪਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਆ ਉਹ ਇੰਨਾ ਕੁ ਸਰਗਰਮ ਆ ਕਿ ਜਿਹੜਾ ਸਰਕਾਰ ਦਾ ਅਕਸ ਵਿਗਾੜਨ ਜਾਂ ਬਣਾਉਣ ਵਿੱਚ ਜਿਹੜੇ ਦੂਜੇ ਚੈਨਲ ਆ ਉਹਨਾਂ ਨਾਲੋਂ ਵੀ ਵੱਧ ਜਿਹੜਾ ਰੋਲ ਆ ਉਹ ਅਦਾ ਕਰ ਰਿਹਾ। ਬਿਲਕੁਲ ਬਿਲਕੁਲ। ਦੂਜੀ ਗੱਲ ਇਹ ਕਿ ਆਪਾਂ ਜੇ ਨਿਰਪੱਖ ਹੋਏ ਗੱਲ ਕਰ ਲਈਏ ਤਾਂ ਜਿਹੜਾ ਗੋਦੀ ਮੀਡੀਆ ਆ ਉਹ ਵੈਬ ਚੈਨਲਾਂ ਵਿੱਚ ਤਾਂ ਨਹੀਂ ਹੈ। ਬਿਲਕੁਲ, ਕਿਉਂਕਿ ਇਹ ਜਿੰਨੇ ਵੀ ਚੈਨਲ ਆ ਆਪਾਂ ਇਹ 'ਚੋਂ ਕਹਿ ਲਈਏ ਕਿ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਆ, ਆਪਾਂ ਅਡਾਨੀ ਅੰਬਾਨੀ ਦਾ ਨਾਂ ਵਿੱਚ ਲੈ ਸਕਦੇ ਹਾਂ, ਲੈ ਸਕਦੇ ਹਾਂ। ਮਤਲਬ ਮੇਰਾ ਇਹ ਕਿ ਜੇ ਕਾਰਪੋਰੇਟ ਘਰਾਣਿਆਂ ਦੇ ਚੈਨਲ ਆ ਤਾਂ ਇਹ ਕਾਰਪੋਰੇਟ ਘਰਾਣੇ ਤਾਂ ਪਹਿਲੀ ਮਿੱਤਰਤਾ ਨਿਭਾ ਰਹੇ ਆ ਸਰਕਾਰ ਨਾਲ। ਬਿਲਕੁਲ। ਸੋ ਇਹ ਜਿਹੜਾ ਮੈਨੂੰ ਸੁਪਰੀਮ ਕੋਰਟ ਦੇ ਦੇਖੋ ਸੁਪਰੀਮ ਕੋਰਟ ਨੂੰ ਚਿੰਤਾ ਜ਼ਾਹਰ ਕਰਨ ਤੋਂ ਕੋਈ ਰੋਕ ਨਹੀਂ ਸਕਦਾ। ਬਿਲਕੁਲ ਬਿਲਕੁਲ। ਪਰ ਹਾਂ ਜਿਹੜਾ ਉਹਦਾ ਫੈਸਲਾ ਆ ਜਾਂ ਜੋ ਸੁਪਰੀਮ ਕੋਰਟ ਨੇ ਮਹਿਸੂਸ ਕੀਤਾ ਅਸੀਂ ਜਿਹੜਾ ਉਹਦੀ ਜਿਹੜੀ ਆ ਆਪਾਂ ਉੱਤੇ ਚੋਟ ਜ਼ਰੂਰ ਕਰ ਸਕਦੇ ਹਾਂ, ਕਰ ਸਕਦੇ, ਪਰ ਇੱਕ ਜਿਹੜੇ ਆਪਾਂ ਸ਼ਬਦ ਆ ਨਾ ਜੀ ਉਹਨਾਂ ਦੇ ਫਰੇਮ ਵਿੱਚ ਰਹਿ ਕੇ। ਬਿਲਕੁਲ ਬਿਲਕੁਲ। ਸੋ ਆਪਾਂ ਜਿਹੜੀ ਇਹ ਗੱਲ ਇਹ ਕੀਤੀ ਆ ਕਿ ਜੇ ਸੁਪਰੀਮ ਕੋਰਟ ਨੂੰ ਚਿੰਤਾ ਵੈਬ ਚੈਨਲਾਂ 'ਤੇ ਆ ਤਾਂ ਇੰਨੀ ਹੀ ਚਿੰਤਾ ਉਹਨਾਂ ਨੂੰ ਦੂਜੇ ਚੈਨਲਾਂ 'ਤੇ ਵੀ ਕਰਨੀ ਚਾਹੀਦੀ ਸੀਗੀ। ਬਿਲਕੁਲ ਬਿਲਕੁਲ। ਕਿਉਂਕਿ ਉਹ ਚੈਨਲ ਵੀ ਜਿਹੜੇ ਆ ਨਾ ਜੀ ਅਜਿਹੇ ਨਹੀਂ ਹੈ ਕਿ ਉਹਨਾਂ ਉੱਤੇ ਕਦੇ ਕੋਈ ਟਿੱਪਣੀ ਨਹੀਂ ਹੋਈ ਜਾਂ ਜਿਹੜਾ ਉਹਨਾਂ ਦੀ ਕੋਈ ਕਾਰਗੁਜ਼ਾਰੀ ਆ ਉੱਤੇ ਸਵਾਲ ਨਹੀਂ ਉੱਠੇ ਜਾਂ ਜਿਹੜੇ ਉਹਨਾਂ ਦੇ ਐਡੀਟਰ ਆ ਉਹਨਾਂ ਨੂੰ ਹਮੇਸ਼ਾ ਹੀ ਪ੍ਰਸ਼ੰਸਾ ਹੀ ਮਿਲੀ ਆ। ਬਿਲਕੁਲ। ਅਤੇ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸਰਕਾਰ ਨੇ ਦੇਖੋ ਖਹਿੜਾ ਦਾ ਛੁਡਾ ਲਿਆ ਕਹਿ ਕੇ ਕਿ ਪੋਲਿਸੀ ਬਣਾਈ ਜਾ ਰਹੀ ਆ, ਪਰ ਜਿੰਨੇ ਸੋਸ਼ਲ ਮੀਡੀਆ ਆ ਜੇ ਆਪਾਂ ਜਿਹੜੇ ਵੈਬ ਚੈਨਲ ਇਹਨਾਂ ਉੱਤੇ ਕਾਬੂ ਪਾ ਲਾਂਗੇ ਤਾਂ ਜਿਹੜੇ ਵੱਡੇ ਵੱਡੇ ਗਰੁੱਪ ਬਣੇ ਹੋਏ ਆ ਉਹਨਾਂ 'ਤੇ ਤੁਸੀਂ ਨਾ ਬੱਚਿਆਂ ਨੂੰ ਪਾਉਣ ਤੋਂ ਰੋਕ ਨਹੀਂ ਸਕੋਗੇ ਨਾ। ਨਹੀਂ ਸਕਦੇ। ਔਰ ਦੂਜੀ ਗੱਲ ਇਹ ਕਿ ਇਹ ਕਿਹੀ ਆਜ਼ਾਦੀ ਹੋਈ ਕਿ ਕਿਸੇ ਨਾਗਰਿਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਨਹੀਂ ਹੈ। ਨਿਰਸੰਦੇਹ ਜਿਹੜੀ ਆ ਤੁਸੀਂ ਕਦੋਂ ਗੱਲ ਕਹਿੰਦੇ ਹੋ ਤਾਂ ਤੁਸੀਂ ਆਪਣੀ ਗੱਲ ਕਹਿਣ ਵੇਲੇ ਦੂਜੇ ਦੇ ਹੱਕਾਂ ਦਾ ਦੂਜੇ ਦੀ ਆਜ਼ਾਦੀ ਦਾ ਬਿਲਕੁਲ ਜ਼ਰੂਰ ਖਿਆਲ ਰੱਖਦੇ ਹੋ ਔਰ ਖਿਆਲ ਰੱਖਣਾ ਵੀ ਚਾਹੀਦਾ। ਪਰ ਮੈਨੂੰ ਇਹ ਲੱਗਦਾ ਕਿ ਸਰਕਾਰ ਨੂੰ ਵੈਬ ਚੈਨਲਾਂ ਜਾਂ ਪੋਰਟਲਾਂ ਦੀ ਜਿਹੜੀ ਆ ਹੈਗੀ ਆ ਪਰਫੋਰਮੈਂਸ ਉਹਦੇ ਉੱਤੇ ਸਵਾਲ ਖੜਾ ਕਰਨ ਦੀ ਥਾਂ ਸੁਧਾਰ ਆਪਣੇ ਆਪ 'ਚ ਕਰਨਾ ਚਾਹੀਦਾ ਸੀਗਾ ਕਿ ਇੱਕ ਮੌਕਾ ਹੀ ਨਾ ਦਿੱਤਾ ਜਾਵੇ ਕਿ ਚੈਨਲ ਕੁਝ ਜਿਹੜੇ ਆ ਉਹ ਕਹਿ ਸਕਣ। ਬਿਲਕੁਲ। ਹੁਣ ਆਪਾਂ ਮੈਂ ਇੱਕ ਗੱਲ ਫਿਰ ਲਾਸਟ ਵਿੱਚ ਕਹਿ ਦਿੰਦਾ ਜਿਹੜੇ ਵੈਬ ਪੋਰਟਲ ਵੈਬ ਚੈਨਲ ਆ ਇਹਨਾਂ ਨੂੰ ਕੋਈ ਅਜਿਹਾ ਕੁਝ ਲੱਭ ਹੀ ਨਹੀਂ ਰਿਹਾ ਕਿ ਉਹ ਸਰਕਾਰ ਦੇ ਗੁਣ ਗਾ ਸਕਣ। ਬਿਲਕੁਲ। ਸਰਕਾਰ ਤਾਂ ਇਹ ਚਾਹੁੰਦੀ ਹੈ ਨਾ ਕਿ ਜਿਹੜਾ ਸਾਰਾ ਮੀਡੀਆ ਸਰਕਾਰ ਦੇ ਗੁਣ ਗਾਵੇ। ਬਿਲਕੁਲ। ਪਰ ਗੁਣ ਸਾਡੇ ਗੁਣ ਗਾਉਣ ਲਈ ਕੁਝ ਤਾਂ ਪਰੋਸੋ। ਬਿਲਕੁਲ ਜੀ। ਸੋ ਇਸ ਕਰਕੇ ਇਹ ਜਿਹੜਾ ਹੈਗੀ ਆ ਨਾ ਜੀ ਇਹ ਤੇ
ਜੋ ਕੁਝ ਅੰਕਸ਼ ਲਾਉਣ ਦੀ ਪਾਬੰਦੀ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਸ਼ਾਇਦ ਉਹ ਸਰਕਾਰ ਕਿਸੇ ਟਾਈਮ ਜਾ ਕੇ ਕਿਸੇ ਹੱਦ ਤੱਕ ਕਾਮਯਾਬ ਹੋ ਜਾਏ, ਪਰ ਮੈਨੂੰ ਲੱਗਦਾ ਫਿਰ ਵੀ ਜਿਹੜਾ ਆ ਇਹ ਆਵਾਜ਼ ਆ ਇਹਨੂੰ ਦਬਾਇਆ ਨਹੀਂ ਜਾ ਸਕਣਾ। ਬਿਲਕੁਲ, ਇਹ ਆਵਾਜ਼ ਜਿਹੜੀ ਆ ਇਹ ਉੱਠਦੀ ਰਹਿਣੀ ਚਾਹੀਦੀ ਆ। ਆਵਾਜ਼ ਉੱਠਣ ਨਾਲ ਹੀ ਤੁਸੀਂ ਜਿਹੜਾ ਆ ਉਹ ਚੰਗੇ ਮਾੜੇ ਦਾ ਨਿਖੇੜਾ ਕਰ ਸਕਦੇ ਹੋ। ਤੇ ਮੈਨੂੰ ਇਹ ਲੱਗਦਾ ਕਿਹਾ ਜਾਂਦਾ ਕਿ ਜੇ ਤੁਸੀਂ ਜਿਉਣਾ ਚਾਹੁੰਦੇ ਹੋ ਤਾਂ ਮਰਨਾ ਸਿੱਖੋ, ਜੇ ਤੁਸੀਂ ਸਰਕਾਰ ਚਲਾਉਣੀ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜੀ ਨੁਕਤਾ ਚੀਨੀ ਆ ਆਲੋਚਨਾ ਆ ਉਹ ਸਹਿਣ ਦਾ ਥੋੜ੍ਹਾ ਜਿਹਾ ਮਾਦਾ ਜਿਹੜਾ ਆ ਉਹ ਵੀ ਚਾਹੀਦਾ। ਹਾਂਜੀ, ਨਾਲੇ ਲਗਾਤਾਰ ਆਪਾਂ ਦੇਖ ਰਹੇ ਨਾ ਜਿਹੜੇ ਵੈਬ ਚੈਨਲ ਬਣੇ ਹੋਏ ਨੇ, ਵੈਬ ਨਿਊਜ਼ ਚੈਨਲ, ਹਾਲਾਂਕਿ ਟਿੱਪਣੀ ਵਿੱਚ ਜਿਹੜੀ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਹੈਗਾ ਕਿ ਧੜਾ ਖੁੱਲ੍ਹ ਰਹੇ ਨੇ ਉਹ ਫਿਰਕੂ ਭਾਸ਼ਾ ਦਾ ਵਰਤੋਂ ਕਰਦੇ ਨੇ। ਪਰ ਜੇਕਰ ਅਸੀਂ ਨੈਸ਼ਨਲ ਚੈਨਲ ਦੀ ਗੱਲ ਵੀ ਕਰੀਏ ਨਾ, ਤਾਂ ਜਿੱਥੇ ਆਪਾਂ ਡਿਬੇਟ ਕਰਦੇ ਨੇ ਬੈਠ ਕੇ, ਅਸੀਂ ਇਹ ਵੀ ਦੇਖੀਏ, ਜੁੱਤੀ ਖੜਕਦੀ ਦੇਖੀਏ, ਬਿਲਕੁਲ ਜਿਹੜੇ ਜੁੱਤੀ ਖੜਕਦੀ ਦੇਖੀਏ ਕਿ ਲਾਂਛਣ ਲਾਉਂਦੇ ਨੇ ਇੱਕ ਦੂਸਰੇ ਨੂੰ ਫਿਰਕੂ ਭਾਸ਼ਾ, ਬਿਲਕੁਲ ਗਾਲੀ ਗਲੋਚ ਤੱਕ ਵੀ ਆਪਾਂ ਦੇਖੇ ਨੇ। ਕਦੇ ਆਪਾਂ ਦੇਖਿਆ ਨਹੀਂ ਕਿ ਸੁਪਰੀਮ ਕੋਰਟ ਵਰਗੀ ਜਿਹੜੀ ਵੱਡੀ ਸੰਸਥਾ ਹੈਗੀ ਉੱਧਰੋਂ ਕੋਈ ਬਿਆਨ ਆਇਆ ਹੋਵੇ, ਜਾਂ ਇਹਨਾਂ ਨੂੰ ਰੋਕਣ ਵਾਸਤੇ, ਇਹਨੂੰ ਨਿਯਮਬੱਧ ਕਰਨ ਵਾਸਤੇ ਉਹਨਾਂ ਨੇ ਕੋਈ ਫੈਸਲਾ ਕੀਤਾ ਹੋਵੇ, ਜਾਂ ਸਰਕਾਰ ਇਹ ਲਗਾਤਾਰ ਇਹ ਜ਼ੋਰ ਨਜ਼ਰ ਆ ਰਿਹਾ ਜੇ ਆਪਾਂ ਸੁਪਰੀਮ ਕੋਰਟ ਵੱਲ ਦੇਖ ਕੇ ਆਪਾਂ ਇਹ ਗੱਲ ਕਹਿਣੀ ਹੋਵੇ, ਕਿਉਂਕਿ ਇੱਕ ਵੱਡੀ ਦੇਖੋ ਕਾਨੂੰਨ ਸੰਸਥਾ ਹੈਗੀ ਹੈ, ਅਸੀਂ ਉੱਥੇ ਟਿੱਪਣੀ ਨਹੀਂ ਕਰ ਸਕਦੇ। ਜਿਹੜਾ ਸੁਪਰੀਮ ਕੋਰਟ ਸਾਡੀ ਆਖਰੀ ਕਹਿ ਲਓ ਕਿ ਫੈਸਲੇ ਨਾਲ ਸਿਖਰਲੀ ਅਦਾਲਤ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਸਰਕਾਰ ਹੁਣ ਫੈਸਲੇ ਲੈਂਦੀ ਵੀ ਹੈ ਨਾ ਜੀ, ਮੇਰੇ ਖਿਆਲ ਦੇ ਨਾਲ ਮੇਰਾ ਵਿਚਾਰ ਹੋ ਸਕਦਾ ਕਿ ਉਹ ਸੁਪਰੀਮ ਕੋਰਟ ਦੇ ਮੋਢੇ ਦੇ ਉੱਤੇ ਬੰਦੂਕ ਰੱਖ ਕੇ ਚਲਾਉਂਦੀ ਹੈਗੀ ਹੈ, ਅਤੇ ਲਗਾਤਾਰ ਜਿਹੜੇ ਆਈ ਟੀ ਨਿਯਮ ਵੀ ਹੋਏ ਨੇ ਲਾਗੂ ਹੋਏ ਨੇ ਉਹ ਵੀ ਬਾਇਆ ਸੁਪਰੀਮ ਕੋਰਟ ਇਹਨਾਂ ਨੇ ਕੀਤੇ ਨੇ, ਅਤੇ ਜਿਹੜੇ ਫੈਸਲੇ ਹੁਣ ਹੋਰ ਵੀ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਪਰੀਮ ਕੋਰਟ ਵੱਲੋਂ, ਜਾਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਇਸ ਪਟੀਸ਼ਨ 'ਤੇ ਉਹਨਾਂ ਨੇ ਸੁਣਵਾਈ ਕੀਤੀ ਸੀ, ਅਤੇ ਉਹਦੇ ਵਿੱਚ ਵੀ ਆਪਾਂ ਦੇਖਿਆ ਕਿ ਵੈਬ ਨਿਊਜ਼ ਚੈਨਲ, ਵੈਬ ਪੋਰਟਲ ਜਿਹੜੇ ਹੈਗੇ ਆ ਹੁਣ ਸਰਕਾਰ ਦੀ ਨਜ਼ਰ ਦੇ ਵਿੱਚ ਉਹ ਬਕਾਇਦਾ ਰਹਿੰਦੇ ਨੇ ਕਿ ਕਿਹੜਾ ਚੈਨਲ ਕਿਹੜਾ ਕੀ ਕਰ ਰਿਹਾ ਹੈਗਾ। ਧੜਾ ਚੜ ਚਾਹੇ ਖੁੱਲ੍ਹ ਰਹੇ ਨੇ, ਪਰ ਸਰਕਾਰ ਨੂੰ ਜੇ ਸਵਾਲ ਪੁੱਛਣਾ ਇੱਦਾਂ ਖਤਰਨਾਕ ਹੋ ਰਿਹਾ, ਤਾਂ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਉਹਦਾ ਸਾਡਾ ਕੋਲ ਜਵਾਬ ਹੈ ਜਾਂ ਨਹੀਂ ਹੈ। ਜੀ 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 ਅਤੇ ਮਨੋਜ ਸਾਹਿਬ, ਸਾਡਾ ਜਿਹੜਾ ਅਗਲਾ ਹਿੱਸਾ ਪ੍ਰੋਗਰਾਮ ਦਾ ਹਮੇਸ਼ਾ ਇੱਕ ਚੰਗੀ ਸ਼ਖਸੀਅਤ ਦੀ ਜਾਣਕਾਰੀ ਆਪਾਂ ਆਪਣੇ ਦਰਸ਼ਕ ਦਿੰਦੇ ਹੈਗੇ ਹਾਂ, ਅਤੇ ਉਹਦੇ ਵਿੱਚ ਆਪਾਂ ਰੂਸ ਦੇ ਮਾੜੇ ਮਹਾਨ ਵਿਚਾਰਕ ਹੋਏ ਨੇ ਲੀਓ ਟੋਲਸਟਾਏ, ਅਤੇ ਉਹਨਾਂ ਦੀ ਇੱਕ ਗੱਲ ਕਰਾਂਗੇ। ਬੜੇ ਨਾਵਲ ਉਹਨਾਂ ਦੇ ਪੜ੍ਹੇ। ਜੀ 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 ਬੜੇ ਪ੍ਰਖਿਆਤ ਕਹਿ ਲਓ ਕਿ ਸ਼ਖਸੀਅਤ ਨੇ ਉਹਨਾਂ ਨੇ ਇੱਕ ਵਾਰ ਜਦੋਂ ਯੂਰਪ ਦੀ ਯਾਤਰਾ ਕੀਤੀ ਅਤੇ ਉੱਥੇ ਦੇਖਿਆ ਕਿ ਉਹਨਾਂ ਦੇ ਵਿਚਾਰਾਂ ਤੋਂ, ਉਹਨਾਂ ਦੀ ਕਿਤਾਬਾਂ ਤੋਂ ਬੜੇ ਲੋਕ ਪ੍ਰਭਾਵਿਤ ਨੇ। ਜੀ ਜਦੋਂ ਉਹਨਾਂ ਨੇ ਸਾਰਾ ਆਪਣਾ ਔਰਾ ਦੇਖਿਆ ਕਿ ਮੇਰੀ ਮੇਰੀ ਜਿਹੜੀ ਮਾਣ ਮਰਿਆਦਾ ਹੈਗੀ ਹੈ ਇੱਥੇ ਬਹੁਤ ਵੱਡੇ ਪੱਧਰ 'ਤੇ ਹੈ। ਉਹਨਾਂ ਦੀ ਕਿਤਾਬ ਹੈ ਜੀ ਕਨਫੈਸ਼ਨ, ਆਤਮ ਕਥਾ ਹੈ ਉਹਨਾਂ ਦੀ, ਉਹਦੇ ਵਿੱਚ ਇਹ ਜ਼ਿਕਰ ਕੀਤਾ ਉਹਨਾਂ ਨੇ ਕਿ ਉਹਨਾਂ ਨੇ ਕਿਸੇ ਨੂੰ ਇਹ ਸਵਾਲ ਕੀਤਾ ਕਿ ਜਿਹੜਾ ਸਾਡਾ ਜਸ਼ ਹੈ, ਮਾਣ ਮਰਿਆਦਾ ਹੈ, ਸਾਡਾ ਰੁਤਬਾ ਹੈ, ਸਾਡੇ ਅਹੁਦੇਦਾਰੀਆਂ ਹੈਗੀਆਂ ਨੇ, ਕੀ ਸਾਨੂੰ ਇਹ ਮੌਤ ਤੋਂ ਬਚਾ ਸਕਦੀਆਂ ਨੇ? ਅੱਛਾ ਜੀ, ਉਹਨਾਂ ਨੇ ਸਵਾਲ ਕੀਤਾ ਕਿਸੇ ਨੂੰ, ਅਤੇ ਅੱਗੋਂ ਸਵਾਲ ਦਾ ਜਵਾਬ ਇਹ ਆਇਆ ਸੀ ਕਿ ਜੇਕਰ ਮੰਨ ਲਓ ਕੋਈ ਕਿਸਾਨ ਹੈ, ਜੇ ਉਹ ਕਿਸਾਨ ਇਸ ਲਈ ਫਸਲ ਨਾ ਬੀਜੇ ਕਿ ਅਗਲੀ ਵਾਰ ਜਿਹੜਾ ਹੈਗਾ ਮੀਂਹ ਪੈ ਜਾਣਾ ਇਸ ਮਹੀਨੇ, ਜਾਂ ਅਗਲੀ ਵਾਰ ਠੰਡ ਹੋ ਜਾਏਗੀ, ਜਾਂ ਇਸ ਵਾਰ ਹੜ੍ਹ ਆ ਜਾਣੇ, ਜਾਂ ਕੁਛ ਵੀ ਹੈ, ਤਾਂ ਉਹ ਕਿਰਤ ਨਹੀਂ ਕਰ ਸਕਦਾ ਜੀ, ਤਾਂ ਉਹ ਕੰਮ ਨਹੀਂ ਕਰ ਸਕਦਾ। ਬਿਲਕੁਲ ਬਿਲਕੁਲ। ਪਰ ਜੇ ਹੁਣ ਉਹ ਬੈਠਾ ਫਸਲ 'ਤੇ ਹੀ ਮਾਣ ਕਰੀ ਜਾ ਬੈਠਾ, ਜਾਂ ਖੇਤ 'ਤੇ ਮਾਣ ਕਰੀ ਜਾਵੇ ਕਿ ਮੇਰਾ ਤਾਂ ਵੀ 10 ਏਕੜ ਜ਼ਮੀਨ ਹੈ, ਮੇਰੀ ਤਾਂ 20 ਏਕੜ ਜ਼ਮੀਨ ਹੈਗੀ ਹੈ, ਜਾਂ ਮੇਰੇ ਤਾਂ 100 ਕਿੱਲੇ ਨੇ, ਤਾਂ ਇਹਦੇ ਨਾਲ ਤਾਂ ਨਹੀਂ ਗੱਲ ਬਣ ਸਕਦੀ ਕਿ ਮੈਂ ਇੰਨੇ ਕਿੱਲਿਆਂ ਦਾ ਮਾਲਕ ਹੈ। ਮਾਲਕ ਉਹਦੇ ਕਿਰਤ ਵਿੱਚ ਛੁਪਿਆ ਹੋਇਆ। ਅਤੇ ਉੱਥੋਂ ਉਹਨਾਂ ਨੇ ਜਿਹੜਾ ਵਿਚਾਰ ਅੱਗੇ ਦਿੱਤਾ ਕਿ ਜਿਹੜਾ ਸਾਡਾ ਕੰਮ ਹੈ ਨਾ ਜੀ, ਕਰਮ ਹੈ, ਉਹ ਸਭ ਤੋਂ ਉੱਤਮ ਹੈ। ਜਿਹੜਾ ਤੁਸੀਂ ਲਿਖਣਾ ਤੁਹਾਡਾ ਕਾਰਜ ਹੈ ਨਾ, ਬਿਲਕੁਲ ਬਿਲਕੁਲ, ਇਹ ਸਭ ਤੋਂ ਅਹਿਮ ਚੀਜ਼ ਹੈ, ਨਾ ਕਿ ਇਹ ਸੋਚ ਕੇ ਬੈਠ ਜਾਣਾ ਕਿ ਜਿਹੜੀਆਂ ਮੇਰੀਆਂ ਕਿਰਤਾਂ ਨੇ, ਮੇਰੀਆਂ ਲਿਖਤਾਂ ਨੇ, ਹੁਣ ਲੋਕਾਂ ਦੇ ਧਿਆਨ 'ਚ ਆ ਗਏ ਨੇ, ਲੋਕ ਇਹਦੇ 'ਤੇ ਮਾਣ ਕਰਦੇ ਨੇ, ਮੈਨੂੰ ਬੜੇ ਬੜੇ ਅਵਾਰਡ ਮਿਲ ਗਏ ਨੇ, ਪਰ ਮੇਰਾ ਕੰਮ ਹੈ ਲਿਖਣਾ। ਜੀ ਜੀ, ਮੇਰਾ ਰੁਤਬਾ, ਮੇਰਾ ਮਾਣ ਮਰਿਆਦਾ ਉਸ ਲਿਖਣ ਦੇ ਵਿੱਚ ਹੈ, ਨਾ ਕਿ ਇਹਦੇ ਵਿੱਚ ਹੈ ਕਿ ਮੈਂ ਹੁਣ ਚੁੱਪ ਕਰਕੇ ਬੈਠ ਜਾਵਾਂ ਅਤੇ ਇਸ ਨੂੰ ਲਿਖੀ ਜਾਵਾਂ ਕਿ ਲੋਕ ਮੈਨੂੰ ਬੜਾ ਪਿਆਰ ਕਰਦੇ ਨੇ। ਜੀ ਜੀ ਜੀ, ਅਤੇ ਜਿਹੜਾ ਦੋਸਤੋ ਸਾਡਾ ਕਰਮ ਹੈ ਉਹ ਸਭ ਤੋਂ ਅਹਿਮ ਹੈ, ਸਾਡੀ ਨੌਕਰੀ ਜਿਹੜੀ ਹੈਗੀ ਹੈ ਉਹ ਅਹਿਮ ਹੈ, ਉਹਦੇ ਵਿੱਚ ਅਸੀਂ ਕੀ ਬਣੇ ਹੋਏ ਹਾਂ ਜਾਂ ਸਾਡੀ ਕੁਰਸੀ ਦਾ ਕੀ ਨਾਂ ਹੈਗਾ ਉਹ ਜ਼ਰੂਰੀ ਨਹੀਂ ਹੈ। ਸੰਚੋ ਉਰੇ ਸਭ ਕੋ ਜੀ ਉੱਪਰ ਸੱਚਾ ਚਾਰ, ਵਾਹ ਜੀ ਵਾਹ, ਹੈਨਾ, ਗੁਰਬਾਣੀ 'ਚ ਲਿਖਿਆ ਹੋਇਆ, ਗੁਰਬਾਣੀ ਲਿਖਿਆ ਜੀ ਜੀ ਜੀ, ਕਿ ਤੁਹਾਡਾ, ਕਿਉਂਕਿ ਅਸੀਂ ਜੇ ਗੁਰੂ ਨਾਨਕ ਦੇਵ ਜੀ ਕਿਤੇ ਵੱਡੀ ਹਸਤੀ ਸੀਗੇ, ਉਹਨਾਂ ਨੇ ਵੀ ਕਹਿੰਦੇ ਨੇ ਕਿ ਖੇਤੀ ਕੀਤੀ ਹੈ, ਉਹਨਾਂ ਨੇ ਵੀ ਕਿਰਤ ਨਹੀਂ ਛੱਡੀ। ਇਹ ਨਹੀਂ ਕਿਹਾ ਕਿ ਮੈਂ ਤਾਂ ਗੁਰੂ ਨਾਨਕ ਦੇਵ ਹਾਂ ਅਤੇ ਮੈਨੂੰ ਤਾਂ ਲੋਕ ਮੇਰੇ ਪੂਜਦੇ ਨੇ ਮੈਨੂੰ ਅਤੇ ਮੇਰਾ ਮਾਣ ਕਰਦੇ ਨੇ, ਪਰ ਉਹਨਾਂ ਨੇ ਕਰਮ ਕਰਨਾ ਨਹੀਂ ਛੱਡਿਆ ਅਤੇ ਆਪਣੀ ਕਿਰਤ ਨਾਲ ਜੁੜੇ ਰਹੀਏ। ਸਾਡਾ ਸਭ ਤੋਂ ਜਿਹੜਾ ਇੱਕ ਅਹਿਮ ਜਿਹੜਾ ਪਾਰਟ ਹੈ ਜ਼ਿੰਦਗੀ ਦਾ ਉਹ ਕਿਰਤ ਹੈ, ਨਾ ਤਾਂ ਕੋਈ ਮਾਣ ਮਰਿਆਦਾ ਅਤੇ ਨਾ ਜਸ਼ ਅਤੇ ਨਾ ਸਾਡਾ ਕੋਈ ਅਹੁਦਾ। ਬਿਲਕੁਲ। ਅਤੇ ਦੋਸਤੋ, ਆਖਰੀ ਹਿੱਸਾ ਸਾਡਾ ਨੌਜਵਾਨ ਵਾਸਤੇ ਹਮੇਸ਼ਾ ਹੁੰਦਾ ਹੈ, ਅਤੇ ਨੌਜਵਾਨ ਵਾਸਤੇ ਜਿਹੜੀ ਅੱਜ ਸਾਡੀ ਜਾਣਕਾਰੀ ਹੈਗੀ ਹੈ, ਉੱਤਰਾਖੰਡ ਤੋਂ ਜਿਹੜੇ ਫੋਰੈਸਟ ਗਾਰਡ ਦੀਆਂ ਜਿਹੜੀਆਂ ਨਾ ਵੈਕੈਂਸੀਆਂ ਨੇ, ਅਸੀਂ ਉਹ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ ਕਿ, ਕਿਉਂਕਿ ਅਸੀਂ ਪਿਛਲੇ ਪ੍ਰੋਗਰਾਮ ਵੀ ਇਹ ਖਾਸ ਜਿਹੜਾ ਹੈਗਾ ਜ਼ਿਕਰ ਕੀਤਾ ਸੀ ਕਿ ਅਸੀਂ ਕੋਈ ਖਾਸ ਸਟੇਟ ਲੈ ਕੇ ਨਹੀਂ ਚੱਲਦੇ ਹਾਂ, ਜਿੱਥੇ ਵੀ ਕੋਈ ਨੌਕਰੀ ਹੈਗੀ ਹੈ, ਜਿਸ
ਅਤੇ ਇੱਕ ਚੰਗੀ ਕਹਿ ਲਓ ਇੱਕ ਨੌਕਰੀ ਮੰਨੀ ਜਾਂਦੀ ਹੈਗੀ ਵੈਸੇ ਵੀ। ਅਤੇ ਇਹਦੇ ਵਿੱਚ ਇੱਕ ਦੋਸਤੋ ਔਨਲਾਈਨ ਜਿਹੜਾ ਮੋਡ ਦੇ ਨਾਲ ਡਰਾਫਟ ਬਣੇਗਾ 300 ਰੁਪਏ ਦਾ, ਉਹ ਤੁਸੀਂ ਜਿਹੜਾ ਹੈਗਾ ਭਰਨਾ ਹੈਗਾ। ਅਤੇ ਜਿਹੜੀ ਪੂਰੀ ਦੀ ਪੂਰੀ ਜਾਣਕਾਰੀ ਹੈਗੀ ਹੈ ਉਹ ਤੁਸੀਂ ਵੈਬਸਾਈਟ ਜਿਹੜੀ ਹੈਗੀ ਹੈ ਫੋਰੈਸਟ ਦੀ ਉੱਤਰਾਖੰਡ ਦਾ ਜਿਹੜਾ ਅਧੀਨ ਸੇਵਾ ਚੈਨ ਯੋਗ ਹੈ ਜਿਹਨੂੰ ਅਸੀਂ USSSC ਬੋਲਦੇ ਹੈਗੇ ਹਾਂ, ਅਤੇ ਉਹਦੀ ਜਿਹੜੀ ਵੈਬਸਾਈਟ ਹੈਗੀ ਹੈ SSC.UK.GOV.IN 'ਤੇ ਜਾ ਕੇ ਤੁਸੀਂ ਲੌਗਇਨ ਕਰ ਸਕਦੇ ਹੋ ਅਤੇ ਇੱਥੋਂ ਜਿਹੜੀ ਆਪਣੇ ਰੁਜ਼ਗਾਰ ਦੀ ਜਾਣਕਾਰੀ ਲੈ ਸਕਦੇ ਹੋ। ਅਤੇ ਬਲਵੈਰ ਸਾਹਿਬ, ਆਖਰੀ ਸਮਾਂ ਜੀ, ਜਿਹੜੇ ਸਾਡੇ ਸਾਰੇ ਜਿਹੜੇ ਪਾਰਟ ਨੇ ਅਸੀਂ ਕਵਰ ਕਰ ਲਏ ਨੇ, ਅਤੇ ਦੋਸਤੋ ਉਸੇ ਉਮੀਦ ਦੇ ਨਾਲ ਕਿ ਤੁਸੀਂ ਸਾਡੇ ਪ੍ਰੋਗਰਾਮ ਕਿੰਨਾ ਪਿਆਰ ਕਰਦੇ ਹੋ, ਕਿੰਨਾ ਸਾਨੂੰ ਤੁਸੀਂ ਕਹਿੰਦੇ ਹੋ ਕਿ ਅਸੀਂ ਸੁਧਾਰ ਕਰੀਏ ਆਪਣੇ ਪ੍ਰੋਗਰਾਮ ਦੇ ਵਿੱਚ, ਅਤੇ ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਅਸੀਂ ਇਜਾਜ਼ਤ ਲਵਾਂਗੇ। ਬਲਵੈਰ ਸਾਹਿਬ ਲੰਗਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।